सत श्री अकाल जी सारिਆਂ ਨੂੰ ਵੈਲਕਮ ਬੈਕ टू माई चैनल। ਤੇ ਅੱਜ मैं बहुत ज़्यादा एक्साइटेड हैगा ਤੇ बहुत ज़्यादा एनर्जी हैगी। ਅੱਜ ਤੁਸੀਂ ਸ਼ਾਇਦ ਵੇਖਿਆ ਹੋਵੇ ਰੋਹਨ ਵਿਰਦੀ ਨਾਮ ਤੋਂ ਚੈਨਲ ਹੈ ਤੇ ਉਹ ਭਾਜੀ ਬਹੁਤ ਵਧੀਆ ਵੀਡੀਓ ਬਣਾਉਂਦੇ ਆ, ਵਲੌਗ ਬਣਾਉਂਦੇ ਆ ਹਿੰਦੀ ਦੇ ਵਿੱਚ। ਤੇ ਸੋ ਪੰਜਾਬ ਤੋਂ ਹੈਗੇ ਨੇ ਤੇ ਇੱਥੇ ਅਮਰੀਕਾ ਦੇ ਵਿੱਚ ਰਹਿੰਦੇ ਨੇ, ਨਿਊਯਾਰਕ ਵਾਲੀ ਸਾਈਡ ਤੇ। ਸੋ ਉਹਨਾਂ ਨੇ ਮੇਰੀ ਹੈਲਪ ਕੀਤੀ ਹੈ। ਬਹੁਤ ਨਾਈਸ ਪਰਸਨ, ਗ੍ਰੇਟ ਮੈਨ, ਆਈ ਹੈਵ ਨੋ ਵਰਡਸ। ਮੈਂ ਕਿਵੇਂ ਉਹਨਾਂ ਦੀ ਸਿਫਤ ਕਰਾਂ ਮੈਨੂੰ ਨਹੀਂ ਪਤਾ, ਠੀਕ ਹੈ। ਸੋ ਮੈਂ ਬੜੀ ਕੋਸ਼ਿਸ਼ ਕੀਤੀ ਉਹਨਾਂ ਨਾਲ ਪਹਿਲਾਂ ਤਾਂ ਗੱਲ ਕਰਨ ਦੀ। ਸੋ ਉਹਨਾਂ ਦੇ ਫੋਲੋਵਰਸ, ਸਬਸਕ੍ਰਾਈਬਰ ਬਹੁਤ ਜ਼ਿਆਦਾ ਹੈਗੇ ਤੇ ਸੋ ਮੇਰੀ ਗੱਲ ਨਹੀਂ ਹੋ ਪਾਈ। ਤੇ ਬਟ ਫਿਰ ਉਹਨਾਂ ਦਾ ਇੱਕ ਫਰੈਂਡ ਹੈਗਾ ਵਿਸ਼ਾਲ ਨਾਮ ਤੋਂ, ਤੇ ਉਹਨਾਂ ਨਾਲ ਮੈਂ ਗੱਲ ਕੀਤੀ ਤੇ ਉਹਨਾਂ ਨੇ ਮੇਰੀ ਗੱਲ ਕਰਾਈ। ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਵੀ ਥੈਂਕ ਯੂ ਕਰਨਾ ਚਾਹਾਂਗਾ, ਵਿਸ਼ਾਲ ਭਾਜੀ ਦਾ। ਉਹਨਾਂ ਨੇ ਫਿਰ ਰੋਹਨ ਭਾਜੀ ਨਾਲ ਗੱਲ ਕਰਾਈ ਤੇ ਰੋਹਨ ਭਾਜੀ ਨੇ ਇੰਨੀ ਪਿਆਰ ਨਾਲ ਗੱਲ ਕੀਤੀ। ਫਸਟ ਟਾਈਮ ਗੱਲ ਕੀਤੀ, 15 ਮਿੰਟ ਮੇਰੇ ਨਾਲ ਗੱਲ ਕੀਤੀ ਵੀਡੀਓ ਕਾਲ ਤੇ। ਮੇਰੇ ਕੋਲ ਅਲਫਾਜ਼ ਨਹੀਂ ਹੈ ਕਿ ਮੈਂ ਉਹਨਾਂ ਦਾ ਕਿਸ ਤਰ੍ਹਾਂ ਸ਼ੁਕਰੀਆ ਅਦਾ ਕਰਾਂ। ਤੇ ਉਹ ਇੰਨੇ ਜ਼ਿਆਦਾ ਨਾਈਸ ਪਰਸਨ, ਠੀਕ ਹੈ, ਤੇ ਇੰਨੀ ਵਧੀਆ ਗੱਲ ਕੀਤੀ ਹੈ, ਬਹੁਤ ਸੋਹਣਾ ਲੱਗਿਆ ਮੈਨੂੰ। ਮੈਂ ਬਹੁਤ ਐਕਸਾਈਟਡ ਹੋ ਗਿਆ ਤੇ ਉਹਨਾਂ ਨਾਲ ਗੱਲ ਕਰਦੇ ਆ, ਮੈਨੂੰ ਬਹੁਤ ਵਧੀਆ ਲੱਗਿਆ। ਸੋ ਉਹਨਾਂ ਨੇ ਕੁਝ ਟਿਪਸ ਵੀ ਮੈਨੂੰ ਦਿੱਤੇ ਹੈਗੇ ਆ। ਕਾਫੀ ਟਾਈਮ ਤੋਂ ਮੈਂ ਉਹਨਾਂ ਨੂੰ ਵੇਖ ਰਿਹਾ, ਉਹਨਾਂ ਦੇ ਵਲੌਗ ਵੇਖ ਰਿਹਾ। ਜਦੋਂ ਵਲੌਗ ਆਉਂਦਾ ਉਸੇ ਟਾਈਮ ਮੈਂ ਵੇਖਦਾ। ਮੈਂ ਉਹਨਾਂ ਦਾ ਬਹੁਤ ਫੈਨ ਆ, ਮਤਲਬ ਹੈ ਨਾ। ਉਹਨਾਂ ਤੋਂ ਹੀ ਮੈਂ ਸਿੱਖਦਾ ਜੋ ਚੀਜ਼ ਹੈਗੀ। ਮੈਂ ਕੋਸ਼ਿਸ਼ ਕਰਦਾ ਕਿ ਉਹਨਾਂ ਨੂੰ ਦੇਖ ਕੇ ਮੈਂ ਸਿੱਖਣ ਦੀ ਕੋਸ਼ਿਸ਼ ਕਰਦਾ। ਉਹਨਾਂ ਨੇ ਫਿਰ ਮੈਨੂੰ ਨਾ ਵੀਡੀਓ ਕਾਲ ਦੇ ਵਿੱਚ ਮੇਰੀ ਥੋੜੀ ਜਿਹੀ ਵੀਡੀਓ ਬਣਾ ਕੇ ਮੇਰੇ ਚੈਨਲ ਦਾ ਨਾਮ ਉਹਦੇ ਵਿੱਚ ਕਿਹਾ ਵੀ ਤੁਸੀਂ ਬੋਲੋ। ਤੇ ਫਿਰ ਬਾਕੀ ਅੱਗੇ ਲੋਕਾਂ ਨੂੰ ਦੱਸਿਆ ਕਿ ਇਸ ਨਾਮ ਤੋਂ ਭਾਜੀ ਉਹਨੀ ਵੀਡੀਓ ਬਣਾਉਂਦੇ ਨੇ ਤੇ ਇਸ ਨਾਮ ਤੋਂ ਚੈਨਲ ਹੈਗਾ ਤੇ ਤੁਸੀਂ ਜਾ ਕੇ ਉਹਨਾਂ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਵੀਡੀਓ ਵੇਖੋ ਉਹਨਾਂ ਦੀ, ਹਨਾ। ਤੇ ਮੈਨੂੰ ਉਸ ਤੋਂ ਬਾਅਦ ਬਹੁਤ ਲੋਕਾਂ ਦਾ, ਬਹੁਤ ਜਣਿਆਂ ਦਾ ਮੈਨੂੰ ਮੈਸੇਜ ਆਏ, ਚੈਨਲ ਮੇਰਾ ਗਰੋ ਹੋਇਆ, ਠੀਕ ਹੈ। ਤੇ ਮੈਂ ਉਹਨਾਂ ਦਾ ਥੈਂਕ ਯੂ ਨਹੀਂ ਕਰ ਸਕਦਾ। ਸੋ ਉਹ ਜਦੋਂ ਮੈਨੂੰ ਮੈਸੇਜ ਆਏ ਨਾ ਤੇ ਮੈਨੂੰ ਇੰਨੀ ਖੁਸ਼ੀ ਹੁੰਦੀ ਸੀਗੀ ਵੀ ਲੋਕ ਮੈਨੂੰ ਕਹਿੰਦੇ ਵੀ ਤੁਹਾਡੀ ਵੀਡੀਓ ਵਧੀਆ, ਸਾਰਾ ਕੁਝ ਜਾਨੀ ਐਪਰੀਸ਼ੀਏਟ ਕਰਦੇ ਸੀ। ਸੋ ਉਹ ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗਿਆ ਕਿ ਮੈਂ ਪਹਿਲੀ ਵਾਰੀ ਇੰਨਾ ਮੋਟੀਵੇਟ ਹੋਇਆ ਕਿ ਮੇਰੇ 'ਚ ਇੰਨੀ એનર્ਜੀ ਆ ਗਈ ਹੈ, ਪਤਾ ਨਹੀਂ ਕਿੱਥੋਂ। ਸੋ ਬਹੁਤ ਵਧੀਆ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਵਿਖਾਵਾਂਗਾ। ਤੁਸੀਂ ਇੰਨਾ ਐਪਰੀਸ਼ੀਏਟ ਕੀਤਾ, ਇੰਨਾ ਵਧੀਆ ਮੈਨੂੰ ਮੈਸੇਜ ਕੀਤੇ, ਮੈਨੂੰ ਬਹੁਤ ਜ਼ਿਆਦਾ ਮੈਂ ਮੋਟੀਵੇਟ ਹੋਇਆ। ਸੋ ਇਸ ਖੁਸ਼ੀ ਦੇ ਵਿੱਚ ਹੀ ਤੇ ਮੈਂ ਕੈਨਨ ਦਾ ਨਵਾਂ ਕੈਮਰਾ ਲੈਣ ਆਇਆ ਤੇ ਕਿ ਮੈਂ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਵੀਡੀਓ ਦੇ ਸਕਾਂ, ਵਧੀਆ ਤੋਂ ਵਧੀਆ ਤੁਹਾਡੇ ਵੀਡੀਓ ਕੁਆਲਿਟੀ ਬਣਾ ਸਕਾਂ। ਸੋ ਉਹਦੇ ਵਾਸਤੇ ਮੈਂ ਕੈਮਰਾ ਲੈਣ ਆਇਆ ਕੈਨਨ ਦਾ। ਮੈਂ ਬੈਸਟ ਬਾਏ ਪਹੁੰਚ ਗਿਆ। ਤੇ ਤੁਸੀਂ ਇਹ ਵੀ ਸੋਚਦੇ ਹੋਵੋਗੇ ਕਿ ਹਰ ਵੀਡੀਓ ਦੀ ਸ਼ੁਰੂਆਤ ਮੈਂ ਕਾਰ ਦੇ ਵਿੱਚ ਕਿਉਂ ਕਰਦਾ। ਸੋ ਕਾਰ ਦੇ ਵਿੱਚ ਮੈਂ ਤਾਂ ਵੀਡੀਓ ਬਣਾਉਣਾ ਕਿ ਇੱਕ ਬਾਹਰ ਗਰਮੀ ਹੈ, ਸੋ ਏਸੀ ਲਾ ਕੇ ਬੈਠਾ ਹੁੰਦਾ ਮੈਂ ਤੇ ਇੱਕ ਸ਼ੋਰ ਸ਼ਰਾਬਾ ਨਹੀਂ ਆਉਂਦਾ ਵੀਡੀਓ ਦੇ ਵਿੱਚ, ਵੀਡੀਓ ਕਲੀਅਰ ਬਣਦੀ ਹੈ। ਸੋ ਇਸ ਕਰਕੇ ਮੈਂ ਕਾਰ ਦੇ ਵਿੱਚ ਸ਼ੁਰੂ ਕਰਦਾ ਵੀਡੀਓ। ਤੇ ਹੁਣ ਆਪਾਂ ਜਾਵਾਂਗੇ ਅੰਦਰ ਬੈਸਟ ਬਾਏ ਤੇ ਮੈਂ ਕੈਮਰਾ ਲੈ ਕੇ ਆਵਾਂਗਾ। ਕੈਮਰਾ ਹੈਗਾ ਕੈਨਨ ਦਾ R6 ਮਿਰਰਲੈਸ ਕੈਮਰਾ ਹੈਗਾ ਤੇ 20 ਮੈਗਾਪਿਕਸਲ ਹੈ। ਸੋ ਇਹ ਮੈਂ ਹੁਣ ਕੈਮਰਾ ਲੈਣ ਜਾ ਰਿਹਾ। ਅਰਾਊਂਡ $2800 ਦੇ ਆਸ-ਪਾਸ ਹੈ ਤੇ ਬਾਕੀ ਟੈਕਸ ਜਿਹੜਾ ਹੈਗਾ ਉਹ ਐਕਸਟਰਾ ਨਾਲ ਅਲੱਗ ਤੋਂ ਹੈ। ਤੇ ਠੀਕ ਹੈ ਜੀ, ਫਿਰ ਆਪਾਂ ਵੇਖਦੇ ਆ। ਕੈਮਰਾ ਮੈਂ ਲੈ ਕੇ ਆਉਣਾ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਵਿਖਾਊਂਗਾ ਤੇ ਸ਼ੇਅਰ ਕਰੂੰਗਾ। ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਤੇ ਥੈਂਕ ਯੂ। ਫਿਰ ਤੋਂ ਮੈਂ ਥੈਂਕ ਯੂ ਕਰਾਂਗਾ ਰੋਹਨ ਭਾਜੀ ਦਾ, ਰੋਹਨ ਵਿਰਦੀ। ਤੁਸੀਂ ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ। ਆਹ ਵਾਲਾ ਕੈਮਰਾ ਮੈਂ ਲੈਣਾ R6 ਦੀ ਪ੍ਰਾਈਸ ਦੇ ਸਕਦੇ ਹੋ 2799। ਹੋਰ ਵੀ ਬਹੁਤ ਸਾਰੇ ਕੈਮਰੇ ਲੱਗੇ ਹੋਏ ਨੇ ਬਟ ਇਹ R ਸੀਰੀਜ਼ ਜਿਹੜਾ ਬਹੁਤ ਘੈਂਟ, ਬਹੁਤ ਵਧੀਆ ਕੈਮਰਾ ਹੈਗਾ ਹੈ। ਤੁਸੀਂ ਵੇਖਿਆ R6 ਕੈਮਰਾ ਇੱਥੇ ਲੱਗਿਆ ਹੈਗਾ ਤੇ ਅਰਾਊਂਡ $2800 ਦਾ ਤੇ ਟੈਕਸ ਦਾ ਐਕਸਟਰਾ ਪੈਣਾ ਤੇ ਲੈਂਸ ਵੀ ਇਹ ਲੈਂਸ ਦੇ ਇਨਕਲੂਡ ਹੈਗਾ। ਲੈਂਸ ਦੇ ਵਿੱਚ 24 to 105 mm ਇਹਦੇ 'ਚ ਲੈਂਸ ਨਾਲ ਹੈਗਾ ਤੇ 1-2 ਜਾਂ ਲੈਂਸ ਆਪਾਂ ਨੂੰ ਐਕਸਟਰਾ ਲੈਣੇ ਪੈਣਗੇ ਵਾਈਡ ਐਂਗਲ ਵਾਸਤੇ, ਕਿਉਂਕਿ ਜਿਹੜਾ 24 mm ਹੈਗਾ ਉਹ ਵਾਈਡ ਐਂਗਲ ਨਹੀਂ ਹੁੰਦਾ ਇੰਨਾ। ਸੋ ਉਹ ਇਨਫ ਨਹੀਂ ਹੈ ਉਹਦੇ ਵਾਸਤੇ, ਵਲੌਗਿੰਗ ਵਾਸਤੇ। ਉਹਦੇ ਵਾਸਤੇ ਆਪਾਂ ਨੂੰ ਛੋਟਾ ਲੈਣਾ ਪਏਗਾ 10, 12, 15 mm ਤੱਕ। ਤੇ ਆਹ ਮਾਈਕ ਲੱਗੇ ਨੇ ਰੋਡ ਦੇ, ਸ਼ਾਟਗਨ। ਇਹ ਵੀ ਜ਼ਰੂਰੀ ਹੈ ਕਿਉਂਕਿ ਇਹ ਤੋਂ ਬਿਨਾਂ ਆਡੀਓ ਜਿਹੜੀ ਹੈ ਨਾ ਵਧੀਆ ਨਹੀਂ ਆਉਂਦੀ ਇਹਦੇ ਵਿੱਚ, ਕੈਮਰੇ ਦੇ ਵਿੱਚ। ਇਹਦੇ ਨਾਲ ਕੀ ਹੈ, ਨੋਇਸ ਕੈਂਸਲੇਸ਼ਨ ਹੋ ਜਾਂਦੀ ਹੈ, ਬਾਹਰੋਂ ਫਾਲਤੂ ਆਵਾਜ਼ ਨਹੀਂ ਵਿੱਚ ਆਉਂਦੀ ਵੀਡੀਓ ਦੇ ਵਿੱਚ। ਤੇ ਇਹ ਵੀ ਇੱਕ ਲੈਣਾ ਪੈਣਾ ਨਾਲ।
ਇੱਥੇ ਕੈਨਨ ਦੇ ਸੋਨੀ ਦੇ ਲੈਂਸ ਲੱਗੇ ਹੋਏ ਨੇ ਤੇ ਆਹ ਲੈਂਸ ਪਿਆ ਹੈਗਾ ਜਿਸ ਤਰ੍ਹਾਂ ਕੈਨਨ ਦਾ 50mm ਤੇ ਉਹ ਹੈਗਾ 24 to ਤੇ ਉਹ ਅੱਗੇ ਪਿਆ ਇੱਕ ਲੈਂਸ 10 to 18 ਇਹ ਵਾਲਾ ਚਾਹੀਦਾ ਆਪਾਂ ਨੂੰ ਵਲੌਗਿੰਗ ਵਾਸਤੇ। ਥੱਲੇ ਸੋਨੀ ਦੇ ਪਏ ਹੈਗੇ ਆ ਲੈਂਸ, ਕੈਮਰੇ ਤੋਂ ਵੀ ਮਹਿੰਗੇ ਹੁੰਦੇ ਆ ਜੀ ਲੈਂਸ। ਇਹ ਸਾਰਾ GoPro ਦਾ ਸਮਾਨ ਪਿਆ, ਐਕਸੈਸਰੀ ਹੈਗੀ ਹੈ, GoPro ਹੈਗਾ ਤੇ ਇਹ ਸਾਰਾ ਸਮਾਨ GoPro ਦਾ ਹੈਗਾ 9/8। ਇਹ ਵਾਲਾ ਡਰੋਨ ਜਿਹੜਾ ਨਾ ਇਹ FPV ਡਰੋਨ ਹੈ, ਇਹ ਨਵਾਂ ਲਾਂਚ ਹੋਇਆ ਡਰੋਨ 1300 ਦੀ ਰੇਂਜ ਹੈਗਾ ਹੈ। ਹਾਂਜੀ iMac ਜਿਹੜਾ 24 ਇੰਚ ਹੈਗਾ 24 ਇੰਚ ਨਵਾਂ ਲਾਂਚ ਹੋਇਆ ਤੇ ਇੱਥੇ ਵੈਸਟ ਬਾਏ ਦੇ ਵਿੱਚ ਵੀ ਅਵੇਲੇਬਲ ਹੋ ਗਿਆ, ਤੁਸੀਂ ਦੇਖ ਸਕਦੇ ਹੋ ਪਿੱਛੇ। ਸੋ ਬਹੁਤ ਸ਼ਾਨਦਾਰ ਚੀਜ਼ ਹੈ, ਬਹੁਤ ਜ਼ਬਰਦਸਤ ਚੀਜ਼ ਹੈ। ਐਪਲ ਨੇ ਨਵਾਂ ਲਾਂਚ ਕੀਤਾ iMac 24 ਇੰਚ ਤੇ ਬੜਾ ਸਲਿਮ ਹੈਗਾ, ਬਹੁਤ ਜ਼ਿਆਦਾ ਸਲਿਮ ਹੈ। ਮੈਂ ਤੁਹਾਨੂੰ ਦਿਖਾਉਣਾ ਇੱਥੋਂ ਸਾਈਡ ਤੋਂ। ਇਹ ਮੋਬਾਈਲ ਜਿੰਨਾ ਹੀ ਹੈਗਾ ਵੇਖ ਲਓ ਤੇ ਇਹ ਕਲਰ ਵੀ ਬੜਾ ਸ਼ਾਨਦਾਰ ਹੈ ਤੇ ਇਹ ਜਿਹੜੀ ਨਾਲ ਐਕਸੈਸਰੀ ਆਉਂਦੀ ਹੈ ਇਹ ਸਾਰੀ ਕਲਰ ਮੈਚ ਹੁੰਦੀ ਹੈ ਨਾਲ। ਆ ਵੇਖੋ ਮਾਊਸ ਵੀ ਥੱਲੇ ਨਾ ਕਲਰ ਆ ਸਾਰਾ ਮੈਚ ਆਉਂਦਾ ਨਾਲ। ਤੇ ਇਹਦੀ ਬੈਕ ਸਾਈਡ ਦਿਖਾਣਾ ਮੈਂ ਤੁਹਾਨੂੰ। ਬਲੈਕ ਜੀ ਦਿਖ ਰਹੀ ਹੈ, ਲਾਈਟ ਨਹੀਂ ਪੈ ਰਹੀ ਸਹੀ ਨਾ ਪਿੱਛੇ। ਹੁਣ ਦੇਖੋ ਗ੍ਰੀਨ ਕਲਰ ਦੇ ਵਿੱਚ ਹੈ। ਹਾਂਜੀ ਕੈਮਰਾ ਮੈਂ ਲੈ ਲਿਆ, ਇਹ ਹੈਗਾ R6। ਆ ਦੇਖੋ ਤੁਸੀਂ, ਹਾਂਜੀ R6 ਤੇ ਨਾਲ ਇਹਦੇ ਲੈਂਸ ਮਿਲਿਆ 24 to 105mm ਨਾਲ ਇਹਦੇ ਮਿਲਿਆ ਲੈਂਸ ਤੇ ਇਹ HTM ਹੈਗਾ, ਕਿੱਟ ਹੈਗੀ ਆ ਪੂਰੀ ਤੇ ਬਹੁਤ ਵਧੀਆ ਕੈਮਰਾ ਹੈਗਾ ਤੇ ਇਹਨੂੰ ਹੁਣ ਅਨਬਾਕਸਿੰਗ ਕਰਾਂਗੇ ਜਾ ਕੇ। ਸੋ ਹੁਣ ਮੈਂ ਇੱਥੋਂ ਜਾ ਰਿਹਾ ਤੇ ਮੈਂ ਪ੍ਰਾਈਸ ਦੀ ਵੀ ਗੱਲ ਆਪਾਂ ਸਾਰੀ ਕਰਾਂਗੇ, ਟੋਟਲ ਕਿੰਨੇ ਦਾ ਪ੍ਰਾਈਸ ਪਿਆ ਇਹ ਮੈਨੂੰ ਤੇ ਬਟ ਕੈਮਰਾ ਬਹੁਤ ਸ਼ਾਨਦਾਰ ਹੈ ਤੇ ਕਾਫੀ ਵੱਡਾ ਬਾਕਸ ਹੈ। ਤੇ ਇੱਕ ਚੀਜ਼ ਤੁਸੀਂ ਦੇਖਿਓ, ਜਿਹੜਾ ਮਰਜ਼ੀ ਕੈਮਰਾ ਤੁਸੀਂ ਲਓਗੇ ਨਾ ਅਮਰੀਕਾ ਦੇ ਵਿੱਚ ਉਹ ਸੀਲ ਨਹੀਂ ਹੁੰਦਾ, ਇੱਥੋਂ ਸੀਲ ਓਪਨ ਹੀ ਹੁੰਦੀ ਆ। ਵੇਖੋ ਇਹਦੀ ਸੀਲ ਓਪਨ ਹੈ ਤੇ ਕੋਈ ਵੀ ਕੈਮਰਾ ਲੈ ਲਓ ਸੀਲ ਓਪਨ ਹੀ ਹੋਏਗਾ। ਇਹ ਪਤਾ ਨਹੀਂ ਕੀ ਚੱਕਰ ਹੈਗਾ ਕਿ ਸੀਲ ਨਹੀਂ ਹੁੰਦਾ। ਠੀਕ ਹੈ ਜੀ, ਸੋ ਮੈਂ ਹੁਣ ਕੈਮਰਾ ਲੈ ਲਿਆ ਤੇ ਜਾ ਕੇ ਇਹਦੀ ਅਨਬਾਕਸਿੰਗ ਕਰਾਂਗਾ ਕਿ ਤੁਹਾਡਾ ਸਾਰੀ ਵੀਡੀਓ ਸ਼ੇਅਰ ਕਰਾਂਗਾ। ਠੀਕ ਹੈ, ਮੈਂ ਹੁਣ ਨਿਕਲ ਰਿਹਾ ਇੱਥੋਂ। कैमरा मैं लिया कैनन का, तुम देख सकते हो कैनन का R6 RF24 to 105mm जो लेंस किट नाल मिले नाल मिले एक लेंस। ठीक है जी, 24 to 105mm ते R6 मॉडल है ते कैनन का कैमरा बहुत शानदार कैमरा ते इहदे नाल मैं एक लेंस लेके आया। ये हैगा 10 to 18mm। ये जिहड़ा व्लॉगिंग करन दे टाइम ये काम आएगा। ठीक है जी, वीडियो जी अपनी बनानी होंदी है ਉਹਦੇ ਵਿੱਚ वाइड एंगल हो गया, ये वाइड एंगल हो गया ते एक मैं लेके आया 50mm ਤੇ ਇਹ ਜਿਵੇਂ ਕੋਈ ਫੋਟੋ ਕਲਿੱਕ ਕਰਨੀ ਹੈ ਉਹਦੇ ਵਿੱਚ ਬਲਰ ਇਫੈਕਟ ਜਿਹੜਾ ਪਿੱਛੇ ਆਉਂਦਾ ਨਾ ਬੋਕੇ ਉਹ ਬਹੁਤ ਸੋਹਣਾ ਆਉਂਦਾ ਇਹਦੇ ਵਿੱਚ ਤੇ 50mm ਇਹ ਲੈ ਕੇ। ਬਾਕੀ ਇਹ ਸਾਰੀ ਪ੍ਰਾਈਸ ਦੀ ਗੱਲ ਆਪਾਂ ਬਾਅਦ ਚ ਕਰਾਂਗੇ। ਇੱਥੋਂ ਮੈਂ ਹੁਣ ਜਾ ਰਿਹਾ ਘਰ ਤੇ ਇਹਨਾਂ ਦੀ ਸਾਰੀ ਅਨਬਾਕਸਿੰਗ ਕਰਾਂਗਾ ਜਾ ਕੇ। ਅਨਬਾਕਸਿੰਗ ਟਾਈਮ ਇਹਦੀ ਪ੍ਰਾਈਸ ਦੀ ਗੱਲ ਕਰਾਂਗੇ, ਥੋੜੇ ਬਹੁਤ ਜਿਹਨੇ ਫੀਚਰ ਹੈਗੇ ਇਹਦੇ ਵਿੱਚ ਉਹਦੇ ਬਾਰੇ ਗੱਲ ਕਰਾਂਗੇ। ਬਹੁਤ ਜ਼ਿਆਦਾ ਐਕਸਾਈਟਡ ਹੈਗਾ ਮੈਂ,
ਬਹੁਤ ਮਹਿੰਗਾ ਕੈਮਰਾ ਤੇ ਮੈਂ ਆਪਣੀ ਲਾਈਫ ਦੇ ਵਿੱਚ ਇੰਨਾ ਮਹਿੰਗਾ ਕਦੀ ਕੈਮਰਾ ਨਹੀਂ ਲਿਆ। ਸੋ ਇੱਕ ਇਹ ਸਿਰਫ ਤੁਹਾਡੇ ਕਰਕੇ ਹੈ, ਤੁਸੀਂ ਇਸੇ ਤਰ੍ਹਾਂ ਮੋਟੀਵੇਟ ਕਰਦੇ ਰਹੋ, ਵਧੀਆ ਕਮੈਂਟਸ ਕਰਦੇ ਰਹੋ, ਵੀਡੀਓ ਨੂੰ ਦੇਖੋ ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰੋ ਤੇ ਇਸੇ ਤਰ੍ਹਾਂ ਉਥੋਂ ਸਾਰੀ ਮੋਟੀਵੇਸ਼ਨ ਤੁਹਾਡੇ ਤੋਂ ਮਿਲਦੀ ਹੈ। ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਹੋਰ ਵੀ ਦੇਖ ਸਕਣ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਕੋਈ ਅਟਰੈਕਟਿਵ ਪਲੇਸ ਹੋਵੇ, ਕੋਈ ਇਨਫੋਰਮੇਟਿਵ ਚੀਜ਼ ਹੋਵੇ, ਕੋਈ ਟੈਕ ਰਿਲੇਟਡ ਚੀਜ਼ ਹੋਵੇ, ਉਹਦੇ ਬਾਰੇ ਮੈਂ ਵੀਡੀਓ ਬਣਾਉਂਦਾ ਵਾਂ। ਸੋ ਇਸ ਕਰਕੇ ਮੈਂ ਕਹਿੰਦਾ ਕਿ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਇਸ ਵੀਡੀਓ ਤੋਂ ਫਾਇਦਾ ਲੈ ਸਕਣ। ਤੇ ਹੁਣ ਆਪਾਂ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਵਿੱਚ, ਕਿਉਂਕਿ ਇਹਦੀ ਅਨਬਾਕਸਿੰਗ ਕਰਾਂਗਾ ਜਾ ਕੇ ਮੈਂ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਵੀਡੀਓ ਬਣਾ ਕੇ ਸ਼ੇਅਰ ਕਰਾਂਗਾ। ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ, ਮੇਰੀ ਇੰਸਟਾਗ੍ਰਾਮ ਆਈਡੀ ਹੈ ਸਿੰਘ ਮੀਡੀਆ। ਤੇ ਹੁਣ ਆਪਾਂ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਕੀ ਵਾਚਿੰਗ, ਕੀ ਮੋਟੀਵੇਟਿੰਗ, ਪਲੀਜ਼ ਬੀ ਸੇਫ। ਥੈਂਕ ਯੂ ਸੋ ਮਚ, ਬਾਏ ਬਾਏ।